ਹਾਂਜੀ, ਬਾਈਨਰੀ ਇੰਸਟ੍ਰਕਟਰ ਦੇ ਪਲੇਟਫਾਰਮ ਤੇ ਤੁਹਾਡਾ ਸਵਾਗਤ ਹੈ। ਤੇ ਆਪਾਂ ਇਸ ਵੀਡੀਓ ਦੇ ਵਿੱਚ ਦੇਖਾਂਗੇ ਕਿ ਕਾਂਸਟੇਬਲ ਦੇ ਪੇਪਰ ਨੂੰ ਡਾਊਨਲੋਡ ਕਿਵੇਂ ਕਰਨਾ ਹੈ। ਆਨਸਰ ਕੀ, ਜਿਵੇਂ ਤੁਸੀਂ ਸਾਰਿਆਂ ਨੇ ਦੇਖਿਆ ਆ ਹੀ ਚੁੱਕੀ ਹੈ, ਕਾਫੀ ਸਟੂਡੈਂਟ ਨੂੰ ਤਾਂ ਪਤਾ ਵੀ ਕਿਵੇਂ ਡਾਊਨਲੋਡ ਕਰਨਾ, ਬਟ ਕਈਆਂ ਨੂੰ, ਕਈ ਬੱਚੇ ਨਵੇਂ ਵੀ ਨੇ, ਕਈਆਂ ਨੂੰ ਪ੍ਰੋਬਲਮ ਆ ਰਹੀ ਹੈ, ਤਾਂ ਆਪਾਂ ਤੁਹਾਨੂੰ ਗਾਈਡ ਕਰਾਂਗੇ ਸਟੈਪ ਬਾਈ ਸਟੈਪ। ਪੂਰੀ ਵੀਡੀਓ ਦੇ ਨਾਲ ਜੁੜੇ ਰਹੋ। ਸੋ ਇਹ ਲਿੰਕ ਹੈ, ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਆਪਾਂ ਤੁਹਾਨੂੰ ਪ੍ਰੋਵਾਈਡ ਕਰਾਂਗੇ। ਉਸ ਲਿੰਕ ਤੇ ਕਲਿੱਕ ਕਰਕੇ ਤੁਸੀਂ ਜਿਹੜੀ ਰਿਸਪੌਂਸ ਸ਼ੀਟ ਆਪਾਂ ਜਿਹਨੂੰ ਕਹਾਂਗੇ ਉਹ ਡਾਊਨਲੋਡ ਕਰ ਸਕਦੇ ਹੋ। ਤੇ ਸਭ ਤੋਂ ਪਹਿਲਾਂ ਇਹ ਪੇਜ ਖੁੱਲੂਗਾ, ਜਦੋਂ ਤੁਸੀਂ ਲਿੰਕ ਤੇ ਕਲਿੱਕ ਕਰੋਗੇ ਤਾਂ ਲੈਫਟ ਸਾਈਡ, ਸੋਰੀ ਰਾਈਟ ਸਾਈਡ, ਲੌਗਇਨ ਦਾ ਆਪਣੇ ਕੋਲੇ ਆਪਸ਼ਨ ਹੋਊਗਾ। ਇੱਥੇ ਜਿਵੇਂ ਐਰੋ ਦੇ ਵਿੱਚ ਦਿਖਾਇਆ ਗਿਆ, ਇੱਥੇ ਤੁਸੀਂ ਕਲਿੱਕ ਕਰਨਾ ਲੌਗਇਨ ਤੇ। ਲੌਗਇਨ ਤੇ ਕਲਿੱਕ ਕਰਨ ਤੋਂ ਬਾਅਦ ਨੈਕਸਟ ਪੇਜ ਇਸ ਤਰ੍ਹਾਂ ਦਾ ਆ ਜਾਊਗਾ। ਇੱਥੇ ਤੁਸੀਂ ਆਪਣਾ ਜੋ ਵੀ ਤੁਹਾਡਾ ਰਜਿਸਟ੍ਰੇਸ਼ਨ ਨੰਬਰ ਹੈ ਜਾਂ ਲੌਗਇਨ ਆਈਡੀ ਹੈ ਉਹ ਭਰ ਕੇ, ਪਾਸਵਰਡ ਭਰ ਕੇ, ਨੀਚੇ ਆਪਾਂ ਨੂੰ ਕੈਪਚਾ ਦਿੱਤਾ ਹੋਇਆ, ਕੈਪਚਾ ਭਰ ਕੇ ਲੌਗਇਨ ਤੇ ਕਲਿੱਕ ਕਰੋਗੇ ਤਾਂ ਫਿਰ ਆਪਣੇ ਕੋਲੇ ਨੈਕਸਟ ਇਸ ਤਰੀਕੇ ਦਾ ਡਿਟੇਲ ਹੈ ਜਿਹੜੀ ਖੁੱਲ ਜੂਗੀ। ਸਭ ਤੋਂ ਪਹਿਲਾਂ ਐਪਲੀਕੇਸ਼ਨ ਡਿਟੇਲ, ਫਿਰ ਕਾਂਸਟੇਬਲ, ਫਿਰ ਹੈਲਪ ਡੈਸਕ। ਤਾਂ ਐਪਲੀਕੇਸ਼ਨ ਡਿਟੇਲ ਦੇ ਵਿੱਚ ਨਾਮ ਵਗੈਰਾ ਤੁਹਾਡਾ ਉਹ ਹੋਊਗਾ, ਤਾਂ ਤੁਸੀਂ ਕਾਂਸਟੇਬਲ ਤੇ ਕਲਿੱਕ ਕਰ ਦੇਣਾ। ਕਾਂਸਟੇਬਲ ਤੇ ਜਦੋਂ ਤੁਸੀਂ ਕਲਿੱਕ ਕਰੋਗੇ ਤਾਂ ਨੈਕਸਟ ਇਸ ਤਰੀਕੇ ਦੀ ਅੱਖ ਜੀ ਦਿਖੂਗੀ, ਆ ਦਿਖ ਰਿਹਾ ਨਾ ਐਕਸ਼ਨ, ਤਾਂ ਇਹ ਐਰੋ ਆਪਾਂ ਤਾਂ ਲਗਾਇਆ ਹੋਇਆ ਅੱਖ ਜੀ ਤੇ ਤੁਸੀਂ ਜਦੋਂ ਕਲਿੱਕ ਕਰੋਗੇ ਤਾਂ ਇਸ ਤੇ ਕਲਿੱਕ ਕਰਨ ਤੋਂ ਬਾਅਦ ਨੈਕਸਟ ਤੁਹਾਡੇ ਕੋਲ ਇਸ ਤਰੀਕੇ ਦਾ ਇੰਟਰਫੇਸ ਖੁੱਲੂਗਾ। ਪੇਮੈਂਟ ਸਲਿੱਪ, ਕੈਂਡੀਡੇਟ ਰਿਸਪੌਂਸ ਤੇ ਓਬਜੈਕਸ਼ਨ ਫਾਰਮ, ਤਾਂ ਤੁਸੀਂ ਕਲਿੱਕ ਕਰਨਾ ਕੈਂਡੀਡੇਟ ਰਿਸਪੌਂਸ ਤੇ। ਕੈਂਡੀਡੇਟ ਰਿਸਪੌਂਸ ਤੇ ਜਦੋਂ ਆਪਾਂ ਕਲਿੱਕ ਕਰਾਂਗੇ ਨੈਕਸਟ ਇਸ ਤਰੀਕੇ ਦਾ ਤੁਹਾਡੇ ਕੋਲੇ ਲਾਈਨ ਲਿਖੂ ਦਿਖੂਗੀ ਆਪਾਂ ਨੂੰ, ਟੂ ਡਾਊਨਲੋਡ ਯੂਅਰ ਰਿਸਪੌਂਸ ਸ਼ੀਟ ਸ਼ੀਟ ਫਾਰ ਪੁਲਿਸ ਕਾਂਸਟੇਬਲ ਇਨ ਡਿਸਟ੍ਰਿਕਟ ਆਰਮਡ ਕੇਡਰ ਆਫ ਪੰਜਾਬ ਪੁਲਿਸ 1 ਜੁਲਾਈ ਟੂ 16 ਅਗਸਤ 2024, ਕਲਿੱਕ ਹੇਅਰ। ਬਸ ਆਪਾਂ ਹੇਅਰ ਤੇ ਕਲਿੱਕ ਕਰ ਦੇਣਾ। ਜਦੋਂ ਤੁਸੀਂ ਹੇਅਰ ਤੇ ਕਲਿੱਕ ਕਰੋਗੇ ਤਾਂ ਇਸ ਤਰੀਕੇ ਦਾ ਤੁਹਾਨੂੰ ਇੰਟਰਫੇਸ ਦਿਖੂਗਾ, ਤੁਹਾਡਾ ਪੇਪਰ ਹੋਊਗਾ। ਜਿਵੇਂ ਮਾਰਕਸ ਓਬਟੇਨ, ਜਿਵੇਂ ਮੈਂ ਆਪਾਂ ਤੁਹਾਨੂੰ ਪਿਛਲੀ ਵੀਡੀਓ ਦੇ ਵਿੱਚ ਵੀ ਦੱਸਿਆ ਸੀ ਵੀ ਇਸ ਵਾਰੀ ਇੱਕ ਨਵੀਂ ਚੀਜ਼ ਇੰਟਰੋਡਿਊਸ ਕੀਤੀ ਜਾਊਗੀ। ਦੇਖੋ, ਤੁਹਾਨੂੰ ਪਹਿਲਾਂ ਹੀ ਪ੍ਰੈਡਿਕਸ਼ਨ ਦੱਸੀ ਸੀ ਆਪਾਂ, ਹਨਾ, ਵੀ ਟੋਟਲ ਮਾਰਕਸ ਨੇ ਜਿਹੜੇ ਉਹ ਤੁਹਾਨੂੰ ਮਿਲਣਗੇ। ਜਿਵੇਂ ਇਸ ਬੱਚੇ ਦੇ 127 ਨੰਬਰ ਆਏ ਨੇ, ਆਪਣੇ ਹੀ ਬੱਚਿਆਂ ਨੇ ਟੈਸਟ ਸੀਰੀਜ਼ ਲਗਾਈ ਹੋਈ ਸੀ, ਸੁਖਪ੍ਰੀਤ ਸਿੰਘ, ਹਨਾ, ਪ੍ਰੀਵੀਅਸ ਈਅਰ ਕੁਐਸਚਨ ਦੇ ਅਸੀਂ ਤੁਹਾਨੂੰ ਵਾਰੀ ਵਾਰੀ ਦੱਸਦੇ ਸੀ ਕਿ ਤੁਸੀਂ ਪੁਰਾਣੇ ਪੇਪਰ ਸੋਲਵ ਕਰੋ, ਪੁਰਾਣੇ ਪੇਪਰ ਸੋਲਵ ਕਰੋ। ਇਸ ਬੱਚੇ ਦੇ 88 ਮਾਰਕਸ ਬਣਦੇ ਨੇ, ਵੈਸੇ ਤਾਂ ਇਸ ਤੋਂ ਜ਼ਿਆਦਾ ਵੀ ਹੋਣਗੇ, ਆਪਾਂ ਇਹ ਦਾਅਵਾ ਨਹੀਂ ਕਰਦੇ ਵੀ ਸਾਡੇ ਹਿਸਾਬ ਤੋਂ ਬੱਚੇ ਦੇ ਜ਼ਿਆਦਾ ਨੇ। ਤੁਸੀਂ ਵੀ ਸਾਡੇ ਬੱਚੇ ਹੋ ਜਿਨ੍ਹਾਂ ਨੇ ਟੈਸਟ ਸੀਰੀਜ਼ ਲਈ ਸੀ, ਇਹਨਾਂ ਨੇ ਨਹੀਂ ਲਈ ਸੀ, ਉਹ ਵੀ ਸਾਰੇ ਆਪਣੇ ਹੀ ਬੱਚੇ ਨੇ, ਹਨਾ, ਪਰ ਆਪਾਂ ਤੁਹਾਨੂੰ ਵੈਸੇ ਹੀ ਦੱਸ ਰਹੇ ਹਾਂ ਟੈਸਟ ਸੀਰੀਜ਼ ਦੇ ਲਈ। ਸੋ ਇਸ ਤਰੀਕੇ ਦੇ ਨਾਲ ਇਹ ਟੋਟਲ ਮਾਰਕਸ ਨੇ, ਪੇਪਰ ਪੰਜਾਬੀ, ਪੇਪਰ ਏ, ਬਸ ਜਿਹੜਾ ਮੇਨ ਪੇਪਰ ਸੀ, ਦੋਨਾਂ ਦੇ ਜੋੜ ਕੇ ਇਹ ਮਾਰਕਸ ਦਿੱਤੇ ਹੋਏ ਨੇ। ਤੁਸੀਂ ਕੀ ਕਰਨਾ, ਇਕੱਲੇ ਇਕੱਲੇ ਕੁਐਸਚਨ ਨੂੰ ਚੈੱਕ ਕਰਨਾ। ਪੰਜਾਬੀ ਪੇਪਰ ਏ ਦੇ ਤੁਹਾਨੂੰ ਅਲੱਗ ਤੋਂ ਮਾਰਕਸ ਕਾਊਂਟ ਕਰਨੇ ਪੈਣਗੇ। ਜਿਵੇਂ ਸਟੂਡੈਂਟ ਦੱਸ ਰਹੇ ਸੀ, ਜਦੋਂ ਕਾਫੀ ਸਟੂਡੈਂਟ ਦੇ, ਤੁਹਾਨੂੰ ਮੈਂ ਫੀਲਿੰਗ ਦੱਸਣਾ ਚਾਹੁੰਦਾ, ਜਦੋਂ ਉਹ ਪੰਜਾਬੀ ਦੇ ਕਾਊਂਟ ਕਰ ਰਹੇ ਸੀ ਤਾਂ ਉਹਨਾਂ ਨੂੰ ਐਂ ਸੀਗਾ, ਟੋਟਲ ਤਾਂ ਪਤਾ ਲੱਗ ਗਿਆ ਇਸ ਬੱਚੇ ਨੂੰ ਜਿਵੇਂ 127 ਆ, ਇਹ ਬੱਚੇ ਦੇ ਮਨ ਚ ਸੀਗਾ ਵੀ ਮੇਰੇ ਪੰਜਾਬੀ ਦੇ ਗਲਤ ਹੋ ਜਾਣ ਜ਼ਿਆਦਾ, ਵੀ ਮੇਰੇ ਹੋ ਸਕਦਾ 30 ਕੀ ਪੰਜਾਬੀ ਦੇ ਬਣਨ ਤਾਂ ਦੂਜੇ ਪਾਸੇ ਵਾਲੇ ਵੱਧ ਜਾਣਗੇ। ਮੈਨੂੰ ਲੱਗਦਾ ਇਹ ਫੀਲਿੰਗ ਤੁਹਾਡੀ ਵੀ ਹੋਊਗੀ। ਜੇਕਰ ਤੁਹਾਡੀ ਵੀ ਸੇਮ ਫੀਲਿੰਗ ਹੈ ਤਾਂ ਕਮੈਂਟ ਕਰਕੇ ਦੁਬਾਰਾ ਆਨਸਰ ਕੀ ਡਾਊਨਲੋਡ ਕਰਨ ਤੋਂ ਬਾਅਦ ਆ ਕੇ ਯੂਟਿਊਬ ਤੇ ਕਮੈਂਟ ਜ਼ਰੂਰ ਕਰਿਓ ਕਿ ਤੁਹਾਡੀ ਵੀ ਸੇਮ ਫੀਲਿੰਗ ਹੈ, ਹਨਾ। ਇਸ ਤਰੀਕੇ ਦੇ ਨਾਲ ਤੁਸੀਂ ਆਪਣੇ ਮਾਰਕਸ ਜਿਹੜੇ ਹੈ ਕਾਊਂਟ ਕਰ ਸਕਦੇ ਹੋ। ਇਸ ਪੇਪਰ ਨੂੰ ਸਾਂਭ ਕੇ ਰੱਖਿਓ। ਉਸ ਤੋਂ ਬਾਅਦ ਜਦੋਂ ਇਹ ਪੇਪਰ ਤੁਹਾਨੂੰ ਦਿਖ ਗਿਆ, ਇੱਥੇ ਰਾਈਟ ਹੈਂਡ ਸਾਈਡ ਤੇ ਟੌਪ ਤੇ ਪ੍ਰਿੰਟ ਦਾ ਬਟਨ ਹੈ, ਇੱਥੇ ਪ੍ਰਿੰਟ ਕਰੋਗੇ, ਪੀਡੀਐਫ ਤੁਹਾਡੇ ਫੋਨ ਦੇ ਵਿੱਚ ਜਾਂ ਤੁਹਾਡੇ ਲੈਪਟਾਪ ਦੇ ਵਿੱਚ ਸੇਵ ਹੋ ਜੂਗੀ। ਇਹਨੂੰ ਸੰਭਾਲ ਕੇ ਰੱਖਿਓ, ਇਨ ਫਿਊਚਰ ਆਪਾਂ ਨੂੰ ਜ਼ਰੂਰਤ ਪਵੇ ਤਾਂ ਇਸ ਨੂੰ ਆਪਾਂ ਯੂਜ਼ ਕਰ ਸਕਦੇ ਹਾਂ। ਤੇ ਬਾਕੀ ਦੀਆਂ ਵੀਡੀਓ ਜੁਣ ਦੇਖਣ ਦੇ ਲਈ ਤੁਸੀਂ ਬਾਈਨਰੀ ਚੈਨਲ ਦੇ ਨਾਲ ਸਬਸਕ੍ਰਾਈਬ ਜ਼ਰੂਰ ਕਰੋ। ਇੱਕ ਹੋਰ ਇਨਫੋਰਮੇਸ਼ਨ ਵਾਰ ਵਾਰ ਦੱਸ ਰਹੇ ਹਾਂ, ਜੇਕਰ ਤੁਸੀਂ ਆਪਣੇ ਟੈਲੀਗ੍ਰਾਮ ਚੈਨਲ ਤੇ ਨਹੀਂ ਹੈਗੇ ਤਾਂ ਬਾਈਨਰੀ ਇੰਸਟ੍ਰਕਟਰ ਦਾ ਟੈਲੀਗ੍ਰਾਮ ਚੈਨਲ ਦਾ ਲਿੰਕ ਵੀ ਆਪਾਂ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੋਇਆ ਹੈ, ਉਸ ਲਿੰਕ ਤੇ ਜਾ ਕੇ ਟੈਲੀਗ੍ਰਾਮ ਚੈਨਲ ਜੁਆਇਨ ਕਰੋ। ਉੱਥੇ ਆਪਾਂ ਸਾਰੀਆਂ ਹਰ ਸ਼ਿਫਟ ਦੇ ਅਕੋਰਡਿੰਗਲੀ
ਓਬਜੈਕਸ਼ਨ ਗਰੁੱਪ ਬਣਾਏ ਹੋਏ ਨੇ, ਉਹ ਓਬਜੈਕਸ਼ਨ ਗਰੁੱਪ ਦੇ ਵਿੱਚ ਤੁਸੀਂ ਡਿਸਕਸ਼ਨ ਕਰੋ, ਜਿਹੜੇ ਵੀ ਕੁਐਸਚਨ ਤੇ ਤੁਹਾਨੂੰ ਲੱਗਦਾ ਹੈ ਤੁਹਾਡੇ ਗਰੁੱਪ ਦੇ ਐਡਮਿਨ ਦੇ ਨਾਲ ਸ਼ੇਅਰ ਕਰੋ, ਉਹ ਸਾਡੇ ਨਾਲ ਸ਼ੇਅਰ ਕਰਨਗੇ, ਅਸੀਂ ਤੁਹਾਨੂੰ ਪ੍ਰੋਵਾਈਡ ਕਰਾਂਗੇ ਵੀ ਇਹ ਕੁਐਸਚਨ ਬਾਕੀ ਇਹਦੇ ਤੇ ਜੈਨੂਅਲੀ ਓਬਜੈਕਸ਼ਨ ਬਣਦੀ ਹੈ ਕਿ ਨਹੀਂ। ਸਿਰਫ ਦੋ ਹੀ ਦਿਨ ਨੇ ਆਪਣੇ ਕੋਲੇ, 22 and 23, ਸੋ ਇਸ ਟਰਮ ਤੇ ਸਾਰੇ ਸਟੂਡੈਂਟ ਨੇ ਲੱਗ ਜਾਣਾ। ਟੈਲੀਗ੍ਰਾਮ ਦਾ ਲਿੰਕ ਜਿਹੜਾ ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਪ੍ਰੋਵਾਈਡ ਕੀਤਾ ਹੋਇਆ, ਜੇਕਰ ਤੁਸੀਂ ਨਹੀਂ ਜੁਆਇਨ ਕੀਤਾ ਤਾਂ ਹੁਣੇ ਜਾ ਕੇ ਟੈਲੀਗ੍ਰਾਮ ਚੈਨਲ ਜੁਆਇਨ ਕਰ ਲਓ। ਥੈਂਕ ਯੂ।